सत श्री अकाल, मैं हाँ नेहा शर्मा, तुम वेख रहे हो प्रवासी टीवी। बुलेटिन की शुरुआत करते हैं अज दी मुख खबरों के नाल। पंजाब च सस्ती हुई बिजली, चन्नी ने सरकारी मुलाजमान के डीए विच भी 11% का किया वादा। पंजाब के एडवोकेट जनरल का अस्तीफा, APS दियोल की नियुक्ति से सिद्धू ने चुके सन सवाल। चंडीगढ़ प्रशासन की सरकारी भाषा अंग्रेजी की थां पंजाबी करवाने लिए किया गया रोस मार्च। पंजाबी दर्दियों ने आज 1 नवंबर मनाया काला दिवस। टिकैत ने मोदी सरकार को 26 नवंबर तक का दिता समा, कहा खेती कानूनों का कोई हल ना कढ़िया तो किसान ट्रैक्टर लेके दिल्ली दी सरहदां ते पहुंचणगे। हुण खबरां विस्थार दे नाल। पंजाब दे मुख्यमंत्री चरणजीत सिंह चन्नी की अगवाई विच अज कैबिनेट की मीटिंग चंडीगढ़ विच होई। मीटिंग तो बाद चन्नी ने प्रेस कॉन्फ्रेंस की अते पंजाब वासियां दी सहूलत लई ऐलान भी किए। मुख्यमंत्री चन्नी ने पंजाब दे हर वर्ग लई बिजली बिलों विच राहत देण दा ऐलान किया। 7 किलोवाट तक 3 रुपए रेट कर दिता है अते 100 यूनिट तक का रेट 1 रुपए 19 पैसे होएगा। उन्होंने दस्सिया कि बिजली दीआं इह नवीआं दरां अज तो ही लागू हो गईआं ने। चन्नी ने कहा कि लोग मुफ्त नहीं सगों सस्ती बिजली चाहते ने। मुख्यमंत्री ने कहा कि बिजली दीआं घटिया दरां दा 95% खपतकारां नूं फायदा होएगा। चन्नी ने कहा कि तीनों थर्मल प्लांटां दे बिजली समझौतियां उत्ते पुनर्विचार किया जाएगा। उन्हां यह भी जिक्र किया कि पंजाब विच 200 यूनिट तक 21 लाख खपतकारां नूं पहलां ही मुफ्त बिजली दिती जा रही है। चन्नी ने सरकारी मुलाजमान के डीए विच भी 11% वाधा करन दा ऐलान किया। इस तहत पंजाब सरकार हर महीने सरकारी मुलाजमान नूं 440 करोड़ रुपए डीए वजों भुगतान करेगी। पंजाब कांग्रेस के प्रधान नवजोत सिंह सिद्धू ने एक बार फिर मुख्यमंत्री चरणजीत सिंह चन्नी और साबका मंत्री कैप्टन अमरिंदर सिंह नूं निशाने ते लिया। सिद्धू ने कहा कि पंजाब नूं योग स्वामी चाहिए। ब्राह्मण सभा पंजाब वालों पंजाब भवन चंडीगढ़ विच करवाए गए एक समागम मौके नवजोत सिद्धू ने कहा कि पंजाब दे विकास लई किसी भी तरह दे पक्षपात तों उपर उठण दी जरूरत है। चन्नी ते सियासी हमला बोलदिआं सिद्धू ने कहा कि किसी भी वर्कर दा रुस के जाना सब तों खतरनाक है। कैप्टन बारे गल करदिआं सिद्धू ने कहा कि 4.5 साल किसी व्यक्ति नूं अंदर अते किसी नूं बाहर करन दी राजनीति हुंदी रही। सिद्धू ने कहा कि ओह पंजाब नूं मुद्दिआं तों भटकण नहीं देणगे। उन्हां दा कहना सी कि मर जावांगा पर अपने मकसद तों कदे पिछे नहीं हटांगा। जिक्रयोग है कि हिंदू भाईचारे नूं आ रहीआं मुश्किलां नूं दूर करन लई अज चंडीगढ़ विखे संयुक्त हिंदू महासभा दा गठन कीता गया। इस दौरान अश्विनी शेखड़ी नूं संयुक्त हिंदू महासभा दा चेयरमैन नियुक्त कीता गया अते सतीश मल्होत्रा प्रधान नियुक्त कीते गए हन। पंजाब दे एडवोकेट जनरल APS दियोल ने अपने अहुदे तों अस्तीफा दे दिता है। दियोल दी नियुक्ति नूं लैके पंजाब कांग्रेस दे प्रधान नवजोत सिंह सिद्धू सवाल चुक रहे सन। DGP इकबालप्रीत सिंह सहोता दे नाल दियोल दी नियुक्ति नूं लैके सिद्धू ने प्रधानगी अहुदे तों अस्तीफा भी दे दिता सी, पर सिद्धू दा अस्तीफा मंजूर नहीं सी होया। इस तों बाद सिद्धू ने पार्टी दे कामकाज तों दूरी बना लई सी। सिद्धू दा कहना सी कि बेअदबी अते उस नाल जुड़े गोलीकांड मामले ते कैप्टन नूं CM दी कुर्सी तों हटाया गया सी। इस तों बाद चन्नी सरकार ने APS दियोल नूं एडवोकेट जनरल बना दिता। एडवोकेट दियोल गोलीकांड दे एक मामले विच आरोपी साबका DGP सुमेर सैनी अते IG परमराज सिंह उमरा नंगल नूं जमानत दिवा चुके हन। सिद्धू दा कहना सी कि आरोपियां दे वकील नूं अहम अहुदा देना ठीक नहीं है। चंडीगढ़ पंजाबी मंच वालों अपने समूह सहयोगी संगठनां नाल मिल के मां बोली पंजाबी दे सन्मान दी खातर विशाल पैदल रोस मार्च कढ़िया गया। चंडीगढ़ दे सैक्टर 19 दे गुरद्वारा साहिब दे बाहर तों शुरू हो के पंजाबी दर्दियां दा यह पैदल रोस मार्च सैक्टर 19, सैक्टर 18 ते फिर सैक्टर 17 दे मुख बाजारां विचों दी हुंदा होया पलाजे विच पहुंच के संपन्न होया। इस मौके अचेचे तौर ते पैदल रोस मार्च विच शामिल होण लई पहुंचे पद्म श्री डॉक्टर सुरजीत पात्र होना ने आख्या कि चंडीगढ़ पंजाबी मंच जिस जज्बे नाल लड़ रहा है उस तो आस है कि वह दिन दूर नहीं जदों मां बोली दा बनदा सन्मान उसनू जरूर मिलेगा। पर उन्हां नाल ही यह भी ऐलान किया कि जदों तक मां बोली दा रुतबा बहाल नहीं हुंदा तद तक यह जंग जारी रखांगे। इसे तरह डॉक्टर लखविंदर जौहल, लखा सधाणा, मंच के प्रधान सुखजीत सिंह सुखा, जनरल सकत्तर देवी दयाल शर्मा, पंजाबी दर्दी तरलोचन सिंह, बाबा साधु सिंह सरंगपुर, बाबा जोगिंदर सिंह, गुरप्रीत सिंह सोमल, बलकार सिद्धू, दीपक शर्मा चनारथल, जोगिंदर सिंह बड़ैल सने
ਵੱਡੀ ਗਿਣਤੀ ਵਿੱਚ ਮੌਜੂਦ ਪੰਜਾਬੀ ਹਤੈਸ਼ੀਆਂ ਨੇ ਆਪੋ ਆਪਣੀਆਂ ਤਕਰੀਰਾਂ ਨਾਲ ਆਪੋ ਆਪਣੀਆਂ ਦਲੀਲਾਂ ਨਾਲ ਇਹ ਪੱਖ ਸਾਹਮਣੇ ਲਿਆਂਦਾ ਕਿ ਚੰਡੀਗੜ੍ਹ ਵਿੱਚ ਅੰਗਰੇਜ਼ੀ ਦੀ ਥਾਂ ਉੱਤੇ ਪੰਜਾਬੀ ਹੀ ਪਹਿਲੀ ਅਤੇ ਸਰਕਾਰੀ ਭਾਸ਼ਾ ਹੋਣੀ ਚਾਹੀਦੀ ਹੈ। ਪੰਜਾਬ ਕਾਂਗਰਸ ਨੂੰ ਇੱਕਜੁੱਟ ਰੱਖਣ ਲਈ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੁਣ ਖੁੱਲ੍ਹ ਕੇ ਮੈਦਾਨ ਵਿੱਚ ਆ ਗਏ ਨੇ। ਲੰਘੀ ਰਾਤ ਚੰਨੀ ਅਚਾਨਕ ਹੀ ਕੈਪਟਨ ਅਮਰਿੰਦਰ ਦੇ ਸਭ ਤੋਂ ਕਰੀਬੀ ਰਾਣਾ ਗੁਰਮੀਤ ਸਿੰਘ ਸੋਢੀ ਦੇ ਘਰ ਪਹੁੰਚ ਗਏ, ਜਿੱਥੇ ਉਹਨਾਂ ਨੇ ਡਿਨਰ ਵੀ ਕੀਤਾ। ਮੰਨਿਆ ਜਾ ਰਿਹਾ ਕਿ ਅਮਰਿੰਦਰ ਦੇ ਸਿਆਸੀ ਪਾਰਟੀ ਬਣਾਉਣ ਤੋਂ ਪਹਿਲਾਂ ਹੀ ਚੰਨੀ ਉਹਨਾਂ ਨੂੰ ਕਮਜ਼ੋਰ ਕਰਨ ਵਿੱਚ ਜੁੱਟ ਗਏ ਨੇ। ਧਿਆਨ ਰਹਿ ਕੇ ਰਾਣਾ ਸੋਢੀ ਇਸ ਤੋਂ ਪਹਿਲਾਂ ਰਾਹੁਲ ਗਾਂਧੀ ਨੂੰ ਵੀ ਮਿਲ ਚੁੱਕੇ ਨੇ। ਰਾਣਾ ਸੋਢੀ ਨਾਲ ਡਿਨਰ ਕਰਨ ਤੋਂ ਬਾਅਦ ਚੰਨੀ ਨੇ ਕਿਹਾ ਕਿ ਪੰਜਾਬ ਵਿੱਚ ਕਾਂਗਰਸ ਇੱਕਜੁੱਟ ਹੈ ਅਤੇ ਉਹਨਾਂ ਰਾਣਾ ਸੋਢੀ ਨੂੰ ਕਾਂਗਰਸ ਪਾਰਟੀ ਦਾ ਸੀਨੀਅਰ ਆਗੂ ਵੀ ਦੱਸਿਆ। ਦੱਸਿਆ ਜਾ ਰਿਹਾ ਕਿ ਨਵਜੋਤ ਸਿੰਘ ਸਿੱਧੂ ਦੇ ਖਮੋਸ਼ ਬੈਠਣ ਤੋਂ ਬਾਅਦ ਸੀਐਮ ਚੰਨੀ ਅੱਗੇ ਆ ਕੇ ਕਾਂਗਰਸ ਪਾਰਟੀ ਨੂੰ ਚਲਾ ਰਹੇ ਹਨ। ਰਾਣਾ ਸੋਢੀ ਦੀ ਰਾਹੁਲ ਅਤੇ ਚੰਨੀ ਨਾਲ ਹੋਈ ਮੀਟਿੰਗ ਨੂੰ ਕੈਪਟਨ ਅਮਰਿੰਦਰ ਲਈ ਇੱਕ ਵੱਡਾ ਸਿਆਸੀ ਝਟਕਾ ਮੰਨਿਆ ਜਾ ਰਿਹਾ ਹੈ, ਕਿਉਂਕਿ ਕੈਪਟਨ ਨੇ ਆਉਂਦੇ ਦਿਨਾਂ ਵਿੱਚ ਨਵੀਂ ਸਿਆਸੀ ਪਾਰਟੀ ਦਾ ਐਲਾਨ ਕਰਨਾ ਹੈ। ਕੇਂਦਰ ਦੀ ਨਰਿੰਦਰ ਮੋਦੀ ਸਰਕਾਰ ਵੱਲੋਂ ਲਿਆਂਦੇ ਗਏ ਵਿਵਾਦਿਤ ਖੇਤੀ ਕਾਨੂੰਨਾਂ ਦਾ ਵਿਰੋਧ ਲਗਾਤਾਰ ਜਾਰੀ ਹੈ। ਪੰਜਾਬ, ਹਰਿਆਣਾ, ਯੂਪੀ ਅਤੇ ਰਾਜਸਥਾਨ ਸਣੇ ਦੇਸ਼ ਦੇ ਕਈ ਹਿੱਸਿਆਂ ਵਿੱਚ ਖੇਤੀ ਕਾਨੂੰਨ ਰੱਦ ਕਰਾਉਣ ਲਈ ਕਿਸਾਨਾਂ ਵੱਲੋਂ ਲਗਾਤਾਰ ਅੰਦੋਲਨ ਕੀਤੇ ਜਾ ਰਹੇ ਨੇ। ਦਿੱਲੀ ਦੀਆਂ ਸਰਹੱਦਾਂ ਉੱਤੇ ਚੱਲ ਰਹੇ ਕਿਸਾਨ ਅੰਦੋਲਨ ਨੂੰ ਆਉਂਦੀ 26 ਨਵੰਬਰ ਨੂੰ 1 ਸਾਲ ਹੋ ਜਾਏਗਾ। ਇਸੇ ਦੌਰਾਨ ਭਾਰਤੀ ਕਿਸਾਨ ਯੂਨੀਅਨ ਦੇ ਸੀਨੀਅਰ ਆਗੂ ਰਾਕੇਸ਼ ਟਕੈਤ ਨੇ ਟਵੀਟ ਕਰਕੇ ਕੇਂਦਰ ਦੀ ਮੋਦੀ ਸਰਕਾਰ ਨੂੰ ਗੱਲਬਾਤ ਕਰਕੇ ਖੇਤੀ ਕਾਨੂੰਨਾਂ ਦਾ ਹੱਲ ਕੱਢਣ ਲਈ 26 ਨਵੰਬਰ ਤੱਕ ਦਾ ਸਮਾਂ ਦਿੱਤਾ ਹੈ। ਉਹਨਾਂ ਕਿਹਾ ਕਿ ਜੇਕਰ ਕਾਲੇ ਖੇਤੀ ਕਾਨੂੰਨਾਂ ਦਾ ਕੋਈ ਹੱਲ ਨਾ ਕੱਢਿਆ ਗਿਆ ਤਾਂ 27 ਨਵੰਬਰ ਤੋਂ ਪਿੰਡਾਂ ਦੇ ਕਿਸਾਨ ਟਰੈਕਟਰਾਂ ਨਾਲ ਚਾਰੇ ਪਾਸੇ ਤੋਂ ਦਿੱਲੀ ਦੀਆਂ ਸਰਹੱਦਾਂ ਉੱਤੇ ਪਹੁੰਚਣਗੇ ਅਤੇ ਅੰਦੋਲਨ ਨੂੰ ਮਜ਼ਬੂਤ ਕਰਨਗੇ। ਧਿਆਨ ਰਹੇ ਕਿ ਜਦੋਂ ਦਾ ਕਿਸਾਨ ਅੰਦੋਲਨ ਸ਼ੁਰੂ ਹੋਇਆ ਹੈ ਉਦੋਂ ਤੋਂ ਲੈ ਕੇ ਹੁਣ ਤੱਕ 700 ਤੋਂ ਜ਼ਿਆਦਾ ਕਿਸਾਨਾਂ ਦੀ ਜਾਨ ਵੀ ਜਾ ਚੁੱਕੀ ਹੈ, ਪਰ ਮੋਦੀ ਸਰਕਾਰ ਉੱਤੇ ਇਸ ਦਾ ਕੋਈ ਅਸਰ ਦਿਖਾਈ ਨਹੀਂ ਦੇ ਰਿਹਾ। ਇਸੇ ਦੌਰਾਨ ਪੰਜਾਬ ਵਿੱਚ ਵੀ ਭਾਜਪਾ ਆਗੂਆਂ ਦਾ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਪੰਜਾਬ ਵਿੱਚ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ 'ਚ ਲਗਾਤਾਰ 5ਵੇਂ ਦਿਨ ਫਿਰ ਵਾਧਾ ਹੋਇਆ। ਪੰਜਾਬ ਵਿੱਚ ਹੁਣ ਡੀਜ਼ਲ 100 ਰੁਪਏ ਅਤੇ ਪੈਟਰੋਲ 110 ਰੁਪਏ ਪ੍ਰਤੀ ਲੀਟਰ ਤੋਂ ਵੀ ਅੱਗੇ ਲੰਘ ਗਿਆ ਹੈ। ਧਿਆਨ ਰਹੇ ਕਿ ਹਰ ਰੋਜ਼ ਪੈਟਰੋਲ ਅਤੇ ਡੀਜ਼ਲ ਦਾ ਰੇਟ 35-35 ਪੈਸੇ ਪ੍ਰਤੀ ਲੀਟਰ ਵਧਾ ਕੇ ਤੇਲ ਕੀਮਤਾਂ ਕਿੱਥੇ ਤੱਕ ਪਹੁੰਚਾ ਦਿੱਤੀਆਂ ਗਈਆਂ। ਮੱਧ ਪ੍ਰਦੇਸ਼ ਵਿੱਚ ਤਾਂ ਪੈਟਰੋਲ ਦੀ ਕੀਮਤ 120 ਰੁਪਏ ਪ੍ਰਤੀ ਲੀਟਰ ਤੱਕ ਪਹੁੰਚ ਗਈ ਹੈ। ਲੋਕਾਂ ਨੂੰ ਅਜੇ ਵੀ ਮੋਦੀ ਸਰਕਾਰ ਕੋਲੋਂ ਅੱਛੇ ਦਿਨਾਂ ਦੀ ਉਡੀਕ ਹੈ। ਧਿਆਨ ਰਹੇ ਕਿ ਪੰਜਾਬ ਵਿੱਚ ਪੈਟਰੋਲ 110 ਰੁਪਏ 61 ਪੈਸੇ ਅਤੇ ਡੀਜ਼ਲ 100 ਰੁਪਏ 59 ਪੈਸੇ ਪ੍ਰਤੀ ਲੀਟਰ ਮਿਲ ਰਿਹਾ ਹੈ। ਆਮ ਲੋਕਾਂ ਵਿੱਚ ਚਰਚਾ ਛਿੜੀ ਹੋਈ ਹੈ ਕਿ ਪਹਿਲਾਂ ਕੋਰੋਨਾ ਵਾਇਰਸ ਕਰਕੇ ਲੱਗੇ ਲੋਕਡਾਊਨ ਅਤੇ ਹੁਣ ਵੱਧ ਰਹੀਆਂ ਤੇਲ ਕੀਮਤਾਂ ਨੇ ਆਮ ਲੋਕਾਂ ਦਾ ਜੀਣਾ ਮੁਹਾਲ ਕਰਕੇ ਰੱਖ ਦਿੱਤਾ ਹੈ। ਜੇਕਰ ਇਸੇ ਤਰ੍ਹਾਂ ਤੇਲ ਕੀਮਤਾਂ ਵੱਧਦੀਆਂ ਰਹੀਆਂ ਤਾਂ ਲੋਕਾਂ ਲਈ 2-ਪਹੀਆ ਵਾਹਨ ਚਲਾਉਣੇ ਵੀ ਮੁਸ਼ਕਲ ਹੋ ਜਾਣਗੇ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ LPG ਦੇ ਕਮਰਸ਼ੀਅਲ ਸਿਲੰਡਰ ਦੀ ਕੀਮਤ ਵਿੱਚ ਵੀ 264 ਰੁਪਏ ਪ੍ਰਤੀ ਸਿਲੰਡਰ ਦਾ ਵਾਧਾ ਹੋਇਆ ਹੈ। ਸਮਾਜਵਾਦੀ ਪਾਰਟੀ ਦੇ ਪ੍ਰਧਾਨ ਅਤੇ UP ਦੇ ਸਾਬਕਾ ਮੁੱਖ ਮੰਤਰੀ ਅਖਿਲੇਸ਼ ਯਾਦਵ ਨੇ ਕਿਹਾ ਕਿ ਉਹ ਆਗਾਮੀ ਵਿਧਾਨ ਸਭਾ ਚੋਣਾਂ ਨਹੀਂ ਲੜਨਗੇ। ਆਜ਼ਮਗੜ੍ਹ ਤੋਂ ਸੰਸਦ ਮੈਂਬਰ ਅਖਿਲੇਸ਼ ਯਾਦਵ ਨੇ ਕਿਹਾ ਕਿ ਸਮਾਜਵਾਦੀ ਪਾਰਟੀ UP ਵਿੱਚ ਛੋਟੀਆਂ ਸਿਆਸੀ ਪਾਰਟੀਆਂ ਨਾਲ ਚੋਣ ਗਠਜੋੜ ਕਰੇਗੀ। ਉਹਨਾਂ ਕਿਹਾ ਕਿ ਰਾਸ਼ਟਰੀ ਲੋਕ ਦਲ ਨਾਲ ਚੋਣ ਗਠਜੋੜ ਅਤੇ ਸੀਟਾਂ ਦੀ ਵੰਡ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ। ਇਸ ਤੋਂ ਪਹਿਲਾਂ ਹਰਦੋਈ ਵਿੱਚ ਇੱਕ ਰੈਲੀ ਦੌਰਾਨ ਅਖਿਲੇਸ਼ ਨੇ ਕਿਹਾ ਕਿ ਮੁੱਖ ਮੰਤਰੀ ਯੋਗੀ ਆਦਿੱਤ ਨਾਥ ਇੱਕੋ ਕੰਮ ਤੇ ਹੀ ਲੱਗੇ ਹੋਏ ਹਨ ਕਿ ਪਹਿਲਾਂ ਸਮਾਜਵਾਦੀ ਪਾਰਟੀ ਦੇ ਕੰਮਾਂ ਦੇ ਨਾਮ ਬਦਲੇ ਜਾਣ। ਇਸੇ ਦੌਰਾਨ ਕਾਂਗਰਸ ਪਾਰਟੀ ਦੇ ਜਨਰਲ ਸਕੱਤਰ ਪ੍ਰਿਯੰਕਾ ਗਾਂਧੀ ਨੇ ਮਹਿਲਾਵਾਂ ਲਈ ਚੋਣ ਮੈਨੀਫੈਸਟੋ ਜਾਰੀ ਕੀਤਾ ਹੈ, ਜਿਸ ਵਿੱਚ ਉਹਨਾਂ ਮਹਿਲਾਵਾਂ ਲਈ ਮੁਫ਼ਤ ਬੱਸ ਸਫ਼ਰ ਦੀ ਸਹੂਲਤ ਅਤੇ ਨੌਕਰੀਆਂ ਵਿੱਚ ਮਹਿਲਾਵਾਂ ਦੀ 40% ਹਿੱਸੇਦਾਰੀ ਦਾ ਵਾਅਦਾ ਕੀਤਾ ਹੈ। ਇਸ ਤੋਂ ਪਹਿਲਾਂ ਪ੍ਰਿਯੰਕਾ ਨੇ ਵਿਦਿਆਰਥਣਾਂ ਨੂੰ ਸਮਾਰਟਫੋਨ ਅਤੇ ਸਕੂਟੀ ਦੇਣ ਦਾ ਵੀ ਵਾਅਦਾ ਕੀਤਾ ਸੀ ਅਤੇ ਇਸ ਦੇ ਨਾਲ ਹੀ ਬਜ਼ੁਰਗ ਮਹਿਲਾਵਾਂ ਅਤੇ ਵਿਧਵਾਵਾਂ ਨੂੰ ਹਰ ਮਹੀਨੇ 1,000 ਰੁਪਏ ਪੈਨਸ਼ਨ ਦਾ ਐਲਾਨ ਵੀ ਕੀਤਾ ਹੈ। ਭਾਰਤ ਦੀ ਸਵਦੇਸ਼ੀ ਵੈਕਸੀਨ ਕੋਵੈਕਸੀਨ ਨੂੰ ਆਸਟ੍ਰੇਲੀਆ ਵਿੱਚ ਟ੍ਰੈਵਲ ਅਪਰੂਵਲ ਮਿਲ ਗਈ ਹੈ, ਯਾਨੀ ਹੁਣ ਕੋਵੈਕਸੀਨ ਲਗਵਾਉਣ ਵਾਲਾ ਕੋਈ ਵੀ ਭਾਰਤੀ ਵੈਕਸੀਨੇਸ਼ਨ ਸਰਟੀਫਿਕੇਟ ਲੈ ਕੇ ਆਸਟ੍ਰੇਲੀਆ ਜਾ ਸਕੇਗਾ ਅਤੇ ਉਸ ਨੂੰ 14 ਦਿਨ ਕੁਆਰੰਟਾਈਨ ਨਹੀਂ ਹੋਣਾ ਪਵੇਗਾ। ਆਸਟ੍ਰੇਲੀਆ ਸਰਕਾਰ ਨੇ ਇਹ ਫੈਸਲਾ ਕੋਵੈਕਸੀਨ ਤੇ ਹੋਣ ਵਾਲੀ WHO ਦੀ ਬੈਠਕ ਤੋਂ 2 ਦਿਨ ਪਹਿਲਾਂ ਲਿਆ। ਧਿਆਨ ਰਹੇ ਕਿ 3 ਨਵੰਬਰ ਨੂੰ ਵਿਸ਼ਵ ਸਿਹਤ ਸੰਗਠਨ ਦੀ ਮੀਟਿੰਗ ਹੋਣ ਵਾਲੀ ਹੈ।
ਕੋਵੈਕਸਿਨ ਬਣਾਉਣ ਵਾਲੀ ਭਾਰਤ ਬਾਇਓਟੈਕ ਕੰਪਨੀ ਨੂੰ ਉਮੀਦ ਹੈ ਕਿ ਇਸ ਬੈਠਕ ਵਿੱਚ WHO ਉਹਨਾਂ ਦੀ ਵੈਕਸੀਨ ਨੂੰ ਐਮਰਜੈਂਸੀ ਅਪਰੂਵਲ ਦੇ ਦੇਵੇਗਾ। ਹੈਦਰਾਬਾਦ ਦੀ ਕੰਪਨੀ ਭਾਰਤ ਬਾਇਓਟੈਕ ਨੇ ਵੈਕਸੀਨ ਦੀ ਅਪਰੂਵਲ ਲਈ 19 ਅਪ੍ਰੈਲ ਨੂੰ WHO ਨੂੰ ਅਰਜ਼ੀ ਦਿੱਤੀ ਸੀ। ਇੱਕ ਵਾਰ ਮੁੜ ਤੋਂ ਰੁਕ ਕਰਦੇ ਹਾਂ ਅੱਜ ਦੀਆਂ ਤਾਜ਼ਾ ਤਰੀਨ ਖ਼ਬਰਾਂ ਤੇ। ਪੰਜਾਬ 'ਚ ਸਸਤੀ ਹੋਈ ਬਿਜਲੀ, ਚੰਨੀ ਨੇ ਸਰਕਾਰੀ ਮੁਲਾਜ਼ਮਾਂ ਦੇ DA ਵਿੱਚ ਵੀ 11% ਦਾ ਕੀਤਾ ਵਾਧਾ। ਪੰਜਾਬ ਦੇ ਐਡਵੋਕੇਟ ਜਨਰਲ ਦਾ ਅਸਤੀਫਾ, APS ਦਿਓਲ ਦੀ ਨਿਯੁਕਤੀ ਤੇ ਸਿੱਧੂ ਨੇ ਚੁੱਕੇ ਸਨ ਸਵਾਲ। ਚੰਡੀਗੜ੍ਹ ਪ੍ਰਸ਼ਾਸਨ ਦੀ ਸਰਕਾਰੀ ਭਾਸ਼ਾ ਅੰਗਰੇਜ਼ੀ ਦੀ ਥਾਂ ਪੰਜਾਬੀ ਕਰਵਾਉਣ ਲਈ ਕੀਤਾ ਗਿਆ ਰੋਸ ਮਾਰਚ। ਪੰਜਾਬੀ ਦਰਦੀਆਂ ਨੇ ਅੱਜ 1 ਨਵੰਬਰ ਨੂੰ ਮਨਾਇਆ ਕਾਲਾ ਦਿਵਸ। ਟਿਕੈਤ ਨੇ ਮੋਦੀ ਸਰਕਾਰ ਨੂੰ 26 ਨਵੰਬਰ ਤੱਕ ਦਾ ਦਿੱਤਾ ਸਮਾਂ, ਕਿਹਾ ਖੇਤੀ ਕਾਨੂੰਨਾਂ ਦਾ ਕੋਈ ਹੱਲ ਨਾ ਕੱਢਿਆ ਤਾਂ ਕਿਸਾਨ ਟਰੈਕਟਰ ਲੈ ਕੇ ਦਿੱਲੀ ਦੀਆਂ ਸਰਹੱਦਾਂ ਤੇ ਪਹੁੰਚਣਗੇ। ਫਿਲਹਾਲ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਹੋਰ ਖਬਰਾਂ ਲਈ ਵੇਖਦੇ ਰਹੋ ਪ੍ਰਵਾਸੀ TV। ਮੈਂ ਦੇ ਇਜਾਜ਼ਤ, ਧੰਨਵਾਦ।